स्पीकर साहब, मैं धन्यवादी हाँ कि सारे ने मता सर्वसम्मति नाल पास किया, पर इहदे विच कुछ गल्लां मैं करनियां चाहुंदा। क्यों अज इत्थे तक नौबत आई है, केंद्र सरकार ने 50 किलोमीटर तक लियांदा। ये मेरा मत्था उदों ही टण गया सी जदों जम्मू कश्मीर दे विच धारा 370 तोड़ी गई सी। इस तो पहला स्पीकर साहब, अकाली दल हमेशा, चंदूमाजरा साहब ने कहा, फैडरल सिस्टम का राजा नूं वध अधिकार देण दा समर्थक रहा। इन्हां ने आनंदपुर साहब का मता भी लेके आंदा सी, लेकिन हर गल दे विच इन्हां दी राजनीतिक सोच रही है। ये लोग हर गल नूं राजनीतिक शीशे दे विच देखदे है। जद सरकार तो बाहर होंदे है तां इन्हां नूं बड़े राजां दे वध अधिकार याद आउंदे, फिर इन्हां नूं चंडीगढ़ भी याद आउंदा है, फिर इन्हां नूं पंजाब दे जिहड़े पंजाबी बोलदे एरिए बाहर चले गए, फिर इन्हां नूं ओह वी बहुत याद आउंदे है। फिर इह लोकां दे भावनावां नूं भड़काउंदे है। मता लिया आनंदपुर साहब दा, पंजाब दे लोकां दीआं भावनावां नूं भड़काया। रिजल्ट क्या होया कि पंजाब दे विच अतवाद आया, हजारां नहीं लखां लोग प्रभावित होए, और देश दे विच अतवाद लिया के इन्हां ने पंजाब दे नौजवानी दा घाण कीता, पंजाब दी अर्थव्यवस्था इन्हां ने बिगाड़ी, पंजाब दा जो हालात इन्हां ने कीता वो तुसीं ते सारे आपां जाणदे। वध अधिकारां दी गल करी, एक मिनट हुण इदां ना करो जी, ऐदा ना करो, मैं बैठा रहा तो तुसीं भी सुन लो, हुण थोड़ा जिहा मादा रखो। जो तुसीं पंजाब नूं लुट्टिया कुट्टिया उहदी गल तां कर लैण दो। मानयोग स्पीकर साहब, इन्हां ने 73 दे विच मता लिआंदा, उदों इह कहिंदे सी जी सूबे दे जिहड़ा सूबा है उहदे विच आनंदपुर साहब दा जिहड़ा मता आया, खुद मुख्तियारी दी गल कीती। लेकिन 77 विच इन्हां दा राज आ गया, जनता पार्टी सरकार बन गई, उत्थे इह पलट गए। उत्थे 78 दे विच इन्हां ने क्या कहा कि जी खुद मुख्तियारी नहीं, सानू वध अधिकार दे दो, पलट गए उत्थे, क्योंकि राज आ गया। स्पीकर साहब ऐदा ना करो जी, ऐदा ना करो, बोल लैण दो। स्पीकर साहब, क्लैरिफिकेशन फिर शुरू हो गई, मुश्किल हो जाना है। बैठ जाओ बाद श्रोमणी अकाली दल ने BSP दे नाल समझौता कीता, लेकिन जद भी ये BSP दे नाल समझौता करते हैं उन्हां लोकां नूं एक यार, एक मिनट ऐदा ना करो, मैनूं भूमिका बन्नण दो, हुण तड़फो ना। जद मैं बोलदा सी, जद तुसीं बोलदे सी, मैं नहीं बोलिया। सुनो, मैं तुहाडा किरदार दसना चाहुंदा। अज तक दा तुसीं करिया क्या पंजाब दे नाल, किस तरह पंजाब दा तुसीं नुकसान करिया। BSP दे नाल इन्हां ने समझौता किया, वोटां जित गए। उस तो बाद जद अडवाणी की सरकार आई तो इन्हां ने BSP नूं छड़ता। BJP पंजाब क्या देश दे विच एंटर ही नहीं सी कर सकती, RSS पंजाब च एंटर नहीं सी कर सकती जे ये लोग उन्हां दा साथ ना दिंदे, जे ये लोग उन्हां दा साथ ना दिंदे तां पंजाब। उस तो बाद सर ऐदा ना करो, सुनो हुण सुनो, उस तो बाद ये लेके आए BJP नूं, RSS नूं इन्हां ने एंटर कराया पंजाब दे विच। कोई RSS दी गल पंजाब दे विच नहीं सी, RSS पंजाब दी दुश्मन जमात है, तुसीं लेके आए उन्हां नूं। उस तो बाद सुनो स्पीकर साहब, मैं बेनती करना चाहुंदा, अज जिहड़ी आह 50 किलोमीटर आई है उदों इन्हां ने
ਜਦੋਂ ਜੰਮੂ ਕਸ਼ਮੀਰ ਦੇ ਨਾਲ ਅਨਿਆਇ ਹੋਇਆ, ਜੰਮੂ ਕਸ਼ਮੀਰ ਦੀ ਧਾਰਾ ਤੋੜ ਕੇ ਸਟੇਟ ਨੂੰ ਖਤਮ ਕਰਕੇ ਜਦ ਆਰਐਸਐਸ ਤੇ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਨੇ ਇਕੱਠੇ ਤੌਰ ਤੇ ਰਾਜ ਦੇ ਅਧਿਕਾਰ ਖੋਏ, ਉਦੋਂ ਅਕਾਲੀ ਦਲ ਕਿੱਥੇ ਸੀ? ਉਦੋਂ ਕਿੱਥੇ ਸੀ ਸੁਖਬੀਰ ਬਾਦਲ? ਸੁਖਬੀਰ ਬਾਦਲ ਨੇ ਸਪੀਕਰ ਸਾਹਿਬ, ਸੁਖਬੀਰ ਬਾਦਲ ਨੇ ਜਦ ਪਾਰਲੀਮੈਂਟ ਦੇ ਵਿੱਚ ਸਭ ਕੁਝ ਹੋ ਰਿਹਾ ਸੀ, ਜਦ ਪਾਰਲੀਮੈਂਟ ਦੇ ਵਿੱਚ ਰਾਜਾਂ ਦੇ ਅਧਿਕਾਰ ਖੋਏ ਜਾ ਰਹੇ ਸੀ, ਚੰਦੂ ਮਾਜਰਾ ਸਾਹਿਬ ਜਿਹਦੀ ਤੁਸੀਂ ਗੱਲ ਕਰਦੇ ਹੋ, ਜਾਂ ਤਾਂ ਚੰਦੂ ਮਾਜਰੇ ਦੀ ਸੁਖਬੀਰ ਉਹਨੇ ਮੰਨਦੇ ਨਹੀਂ, ਜਾਂ ਫਿਰ ਤੁਸੀਂ ਬੈਠ ਜਾਓ। ਜਦੋਂ ਜੰਮੂ ਕਸ਼ਮੀਰ ਦੇ ਵਿੱਚ ਐਦਾਂ ਨਾ ਕਰੋ, ਹੁਣ ਅੱਗ ਲੱਗਦੀ ਹੈ ਤਾਂ ਮੇਰੀ ਗੱਲ ਸੁਣੋ, ਹੁਣ ਸਹਿਜ ਕਰੋ। ਇੱਕ ਮਿੰਟ ਢਿੱਲੋਂ ਜੀ, ਸਹਿਜ ਕਰੋ ਢਿੱਲੋਂ ਜੀ। ਤੁਹਾਡੇ ਸਾਰੇ ਸਪੀਕਰ ਬੋਲੇ, ਕੋਈ ਨਹੀਂ ਵਿੱਚ ਇੰਟਰਪਸ਼ਨ ਹੋਈ। ਬੋਲੋ ਨਹੀਂ, ਹੁਣ ਲੀਡਰ ਆਫ ਦਾ ਹਾਊਸ ਬੋਲ ਰਹੇ ਹੈ, ਹੁਣ ਲੀਡਰ ਆਫ ਦਾ ਹਾਊਸ ਬੋਲ ਰਹੇ ਹੈ, ਆਰਾਮ ਨਾਲ ਸੁਣ ਲਓ ਬਈ। ਚੰਦੂ ਮਾਜਰਾ ਜੀ, ਸਪੀਕਰ ਸਾਹਿਬ, ਚੰਦੂ ਮਾਜਰਾ ਜੀ, ਜਦ ਤੁਸੀਂ ਬੋਲੇ ਕੋਈ ਨਹੀਂ ਉੱਠਿਆ, ਕੋਈ ਨਹੀਂ ਉੱਠਿਆ ਜਦੋਂ ਤੁਸੀਂ ਬੋਲੇ ਹੈ। ਹੁਣ ਸੀਐਮ ਸਾਹਿਬ ਨੂੰ ਬੋਲਣ ਦਿਓ, ਬੈਠੋ ਬੈਠੋ, ਸੀਐਮ ਸਾਹਿਬ ਬੋਲੋ ਜੀ। ਸਪੀਕਰ ਸਾਹਿਬ, ਇਹ ਜਿਹੜਾ ਰਸਤਾ ਤਿਆਰ ਹੋਇਆ ਇੱਕ ਦਿਨ ਚ ਨਹੀਂ ਹੋਇਆ, ਇਹ ਮੇਰੇ ਵੀਰ ਜਿਹੜੇ ਬੈਠੇ ਆ, ਜਿਹਨਾਂ ਦੀ ਨੁਮਾਇੰਦਗੀ ਸ਼੍ਰੋਮਣੀ ਅਕਾਲੀ ਦਲ ਅੱਜ ਕਰ ਰਿਹਾ, ਖਾਸ ਤੌਰ ਤੇ ਸੁਖਬੀਰ ਬਾਦਲ। ਪ੍ਰਕਾਸ਼ ਸਿੰਘ ਬਾਦਲ ਚ ਫੇਰ ਵੀ ਮਾੜੀ ਮੋਟੀ ਸੀ, ਉਹ ਗੁੱਜੀ ਮਾਰਦੇ ਸੀ, ਮਾਰੀਆਂ ਉਹਨਾਂ ਨੇ ਪੰਜਾਬ ਨੂੰ ਬਰਬਾਦ ਕਰਿਆ। ਲੇਕਿਨ ਸੁਖਬੀਰ ਬਾਦਲ ਨੇ ਜਦ ਜੰਮੂ ਔਰ ਕਸ਼ਮੀਰ ਦੇ ਅਧਿਕਾਰ ਖੋਏ ਗਏ, ਉਦੋਂ ਪਾਰਲੀਮੈਂਟ ਚੋਂ ਬਾਹਰ ਨਿਕਲ ਕੇ ਇੱਕ ਪ੍ਰੈਸ ਨੂੰ ਬੋਲਿਆ ਕਿ ਜੀ ਬੜਾ ਅੱਛਾ ਹੋ ਰਿਹਾ। ਇਹਨਾਂ ਨੇ ਕਦੇ ਅੰਦਰ ਕਿਹਾ ਕਿ ਤੁਸੀਂ ਗਲਤ ਕਰ ਰਹੇ ਹੋ? ਮੈਂ ਉਹਦੀ RTI ਰਾਹੀਂ ਕਢਾਈ ਹੈ ਕਿ ਕਿਆ ਸੁਖਬੀਰ ਬਾਦਲ ਨੇ ਵੋਟ ਉਲਟ ਪਾਈ ਸੀ ਜਦ ਅਧਿਕਾਰ ਖੋਏ ਗਏ? ਨਹੀਂ ਪਾਈ, ਨਾਲ BJP ਦੇ ਪਾਈ ਹੈ। ਔਰ ਇਹ ਲੋਕ ਸਾਰਾ ਪੰਜਾਬ ਨੂੰ RSS ਔਰ BJP ਦੇ ਹੱਥਾਂ ਵਿੱਚ ਦੇਣ ਵਾਲੇ ਹੈ। ਇਹਨਾਂ ਨੇ ਪੰਜਾਬ ਨੂੰ ਦਿੱਤਾ ਉਹਨਾਂ ਦੇ ਹੱਥਾਂ ਦੇ ਵਿੱਚ, ਅੱਜ ਜ਼ਰੂਰਤ ਨਹੀਂ ਸੀ ਪੈਣੀ ਉਹਨਾਂ ਦੀ ਜ਼ਰੂਰਤ ਨਹੀਂ ਪੈਣੀ ਸੀ ਪੰਜਾਬ ਦੇ ਉੱਪਰ ਹੱਥ ਪਾਉਣ ਦੀ, ਉਹਨਾਂ ਦੀ ਜ਼ਰੂਰਤ ਨਹੀਂ ਸੀ ਪੈਣੀ ਜੰਮੂ ਕਸ਼ਮੀਰ ਦੇ ਵਿੱਚ ਹੱਥ ਪਾਉਣ ਦੀ। ਉਹਨਾਂ ਨੂੰ ਵਿਸ਼ਵਾਸ ਸੀ ਕਿ ਸੁਖਬੀਰ ਬਾਦਲ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਵਾਤ ਹੈ, ਉਹ ਇਹ ਸਮਝਦੇ ਸੀ। ਉਹਨਾਂ ਨੂੰ ਨਹੀਂ ਸੀ ਪਤਾ ਹੁਣ ਸਿੱਖ ਇਹਨਾਂ ਦੇ ਨਾਲ ਨਹੀਂ ਹੈ। ਉਹਨਾਂ ਨੇ ਸੋਚਿਆ ਕਿ ਪੂਰਾ ਅਕਾਲੀ ਦਲ ਸਾਡੇ ਨਾਲ ਹੈ, ਅਸੀਂ ਪੰਜਾਬ ਨੂੰ ਜਿਸ ਤਰ੍ਹਾਂ ਮਰਜ਼ੀ ਲੁੱਟ ਲਈਏ, ਅਸੀਂ ਜਿਸ ਤਰ੍ਹਾਂ ਮਰਜ਼ੀ ਕੁੱਟ ਲਈਏ, ਜਿਸ ਤਰ੍ਹਾਂ ਮਰਜ਼ੀ ਤੋੜ ਦਈਏ, ਜਿਸ ਤਰ੍ਹਾਂ ਮਰਜ਼ੀ ਜੰਮੂ ਕਸ਼ਮੀਰ ਦੇ ਅਧਿਕਾਰ ਖੋਲੀਏ, ਰਾਜਾਂ ਨੂੰ ਕਮਜ਼ੋਰ ਕਰ ਦਈਏ, ਸ਼੍ਰੋਮਣੀ ਅਕਾਲੀ ਦਲ ਸਿੱਖ ਸਾਡੇ ਨਾਲ ਹੈ। ਤੁਸੀਂ ਰਾਸਤਾ ਬਣਾਇਆ ਇਹ, ਤੁਸੀਂ ਇਸ ਦੇ ਜ਼ਿੰਮੇਵਾਰ ਹੋ। ਤੁਸੀਂ ਪੰਜਾਬ ਨੂੰ ਤੋੜਨ ਵਾਸਤੇ, RSS ਦਾ ਕਬਜ਼ਾ ਕਰਾਉਣ ਵਾਸਤੇ, BJP ਦਾ ਕਬਜ਼ਾ ਕਰਾਉਣ ਵਾਸਤੇ ਤੁਸੀਂ ਨਾਲ ਹੋ। ਜਦ ਵੀ ਅਕਾਲੀ ਦਲ ਦਾ ਰਾਜ ਆਇਆ, ਜਦ ਵੀ BJP ਨਾਲ ਨੇ ਕੋਈ ਸਾਜਿਸ਼ ਕੀਤੀ ਹੈ, ਜਦ ਵੀ ਦੇਸ਼ ਨੇ ਸੂਬੇ ਦੇ ਖਿਲਾਫ ਸਾਜਿਸ਼ ਕੀਤੀ ਹੈ, ਇਹ ਪੱਕੇ ਭਾਈਵਾਲ ਉਹਨਾਂ ਦੇ ਰਹੇ ਆ। ਇਹ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਜਾਬ ਦੀ ਗੱਦਾਰ ਪਾਰਟੀ ਹੈ, ਇਹਨਾਂ ਨੇ ਹਮੇਸ਼ਾ ਪੰਜਾਬ ਨੂੰ ਖਰਾਬ ਕਰਿਆ। ਸਪੀਕਰ ਸਾਹਿਬ, 1977 ਤੋਂ ਵੱਡਾ ਵਾ। ਸਪੀਕਰ ਸਾਹਿਬ, ਇਹ ਤਾਂ ਮੈਂ ਇਹ ਦੱਸਿਆ ਇਹ ਮੈਂ ਅਜੇ ਖੇਤੀ ਦੇ ਬਿੱਲ ਤੇ ਸਾਡੇ ਪ੍ਰਧਾਨ ਜੀ ਨੇ ਬੋਲਣਾ, ਉਹ ਤੁਹਾਨੂੰ ਦੱਸਣਗੇ ਤੁਸੀਂ ਖੇਤੀ 'ਚ ਕਿਵੇਂ ਲੁਟਾਇਆ ਪੰਜਾਬ ਨੂੰ। ਪਹਿਲਾਂ ਮੈਂ ਆਹ ਗੱਲ ਪੂਰੀ ਕਰ ਲਵਾਂ ਤੁਹਾਡੀ। ਮੈਂ ਇੱਕ ਗੱਲ ਕਰਨਾ ਚਾਹੁੰਦਾ ਸਪੀਕਰ ਸਾਹਿਬ, ਏਦਾਂ ਨਾ ਕਰੋ, ਹੁਣ ਸੁਣੋ ਜ਼ਰਾ, ਮੈਨੂੰ ਤਸੱਲੀ ਕਰਾ ਦਾਂਗਾ ਪੂਰੀ ਤੁਹਾਡੀ, ਕਿਸ ਤਰ੍ਹਾਂ ਤੁਸੀਂ ਲੁੱਟਦੇ ਹੋ ਪੰਜਾਬ ਨੂੰ। ਬੈਠੋ ਸਪੀਕਰ ਸਾਹਿਬ, ਇੱਕ ਮਿੰਟ ਜੀ ਦੇਵਾਂਗੇ ਪੁਆਇੰਟ, ਬਾਅਦ 'ਚ ਜਿੰਨਾ ਮਰਜ਼ੀ ਬੋਲਿਓ, ਆ ਉਹਨਾਂ ਤੇ ਲੈ ਲਿਓ, ਮੈਨੂੰ ਬੋਲ ਲੈਣ ਦਿਓ। ਸਪੀਕਰ ਸਾਹਿਬ, ਬੈਠ ਜਾਓ, ਹਾਂਜੀ, ਰੌਲਾ ਨਾ ਕਰੋ, ਸੁਣੋ ਜੀ, ਬੋਲੋ। ਸਪੀਕਰ ਸਾਹਿਬ,
ਇਹ ਮੈਨੂੰ ਕਹਿੰਦੇ ਜੀ ਤੁਸੀਂ ਪ੍ਰਾਈਮ ਮਿਨਿਸਟਰ ਨੂੰ ਮਿਲਣ ਗਏ। ਜਦੋਂ ਕੋਈ ਮੁੱਖ ਮੰਤਰੀ ਬਣਦਾ ਕਨਸਟੀਟਿਊਸ਼ਨਲ ਬੰਦਿਸ਼ ਹੈ, ਅਸੀਂ ਇੱਕ ਦੇਸ਼ 'ਚ ਕੰਮ ਕਰ ਰਹੇ ਹਾਂ, ਮੈਨੂੰ ਇੱਕ ਅਰਸੀ ਕੌਲ ਉਹਨਾਂ ਪਰ ਜਾਣਾ ਪੈਂਦਾ। ਪਰ ਮੈਂ ਵੀ ਗਿਆ, ਮੈਂ ਹੋਮ ਮਿਨਿਸਟਰ ਕੋਲ ਵੀ ਗਿਆ, ਮੈਂ ਉਹਨਾਂ ਨੂੰ ਦੋ ਚਿੱਠੀਆਂ ਦਿੱਤੀਆਂ ਜਿਹਦੇ ਵਿੱਚ ਕਿਹਾ ਕਿ ਜੀ ਕੋਰੀਡੋਰ ਸਾਡਾ ਖੋਲੋ, ਦੂਸਰੀ ਦਿੱਤੀ ਖੇਤੀ ਦੇ ਕਾਨੂੰਨ ਬੰਦ ਕਰੋ। ਕਿਆ ਗਲਤ ਕਰਿਆ? ਇਹ ਐਵੇਂ ਕਿਹਾ ਸਰਕਾਰੀਆਂ ਲਾਈ ਜਾਂਦੇ, ਤੁਸੀਂ ਤਾਂ ਇਹ ਕਹਿ ਕੇ ਆਏ, ਤੁਸੀਂ ਤਾਂ ਇਹ ਕਹਿ ਕੇ ਆਏ, ਆਪਣੇ ਕੋਲ ਤੇ ਰਾਜਨੀਤਿਕ ਸੋਚ ਕਿਉਂ ਬਣਾਉਂਦੇ ਹੋ? ਮੈਂ ਕਿਹਾ ਬਾਅਦ ਬਾਹਰ ਆ ਕੇ ਕਿ ਜੀ ਪੰਜਾਬ ਦੀ ਜਿਹੜੀ ਸਰਹੱਦ ਆ ਉਹਨਾਂ ਨੂੰ ਸੀਲ ਹੋਣਾ ਚਾਹੀਦਾ। ਹਰ ਮੁੱਖ ਮੰਤਰੀ ਕਹਿੰਦਾ ਸੁਣੋ। ਕਿਉਂ ਕਿਹਾ ਮੈਂ? ਕਿਉਂਕਿ ਮੇਰੇ ਪੰਜਾਬ ਨੂੰ ਆਹ ਜਿਹੜੇ ਮੇਰੇ ਵੀਰ ਸਾਹਮਣੇ ਬੈਠੇ, ਨਾਮ ਨਹੀਂ ਲੈਂਦਾ ਹੁਣ, ਇਹਨਾਂ ਨੇ ਉਹ ਨਸ਼ਿਆਂ ਵਿੱਚ ਡੋਬਿਆ, ਇਹਨਾਂ ਨੇ ਉਹ ਪੰਜਾਬ ਦੀ ਬੁਰੀ ਹਾਲਤ ਕੀਤੀ, ਇਹਨਾਂ ਨੇ ਪੰਜਾਬ ਦੀ ਨੌਜਵਾਨੀ ਦਾ ਕਾਂਡ ਕੀਤਾ। ਇਸ ਕਰਕੇ ਮੈਂ ਕਿਹਾ ਕਿ ਸਰਹੱਦਾਂ ਸੀਲ ਕਰੋ। ਕਿਉਂ ਨਹੀਂ ਕਰ ਰਹੇ? ਕਿਉਂ ਨਹੀਂ ਕਰ ਰਹੇ ਸਰਹੱਦਾਂ ਸੀਲ? ਤੁਸੀਂ ਕਿਆ ਚਾਹੁੰਦੇ ਹੋ? ਤੁਸੀਂ ਕਿਆ ਚਾਹੁੰਦੇ ਹੋ? ਤੁਸੀਂ ਚਾਹੁੰਦੇ ਹੋ ਕਿ ਨਸ਼ਾ ਆਈ ਜਾਵੇ ਤੇ ਮਜੀਠੀਏ ਦੇ ਨਾਮ ਤੇ ਵਿਕੀ ਜਾਵੇ? ਇਹ ਹੁਣ ਨਹੀਂ ਹੋਣਾ, ਇਹ ਨਹੀਂ ਹੋਏਗਾ ਪੰਜਾਬ ਦੇ ਵਿੱਚ। ਕਿਉਂ ਨਾ ਕਰ ਰਹੇ ਸਰਹੱਦਾਂ ਸੀਲ? ਉਹਨਾਂ ਨੂੰ 5 ਕਿਲੋਮੀਟਰ ਦਿੱਤੇ ਹੋਏ ਹੈ, 5 ਕਿਲੋਮੀਟਰ ਵਿੱਚ ਰਹਿ ਕੇ ਸਰਹੱਦਾਂ ਸੀਲ ਕਰਨ ਉਹਨਾਂ ਦੀ ਡਿਊਟੀ ਹੈ। ਇਟ ਦੇ ਆਰ ਡਿਊਟੀ ਬਾਉਂਡ। ਔਰ ਮੇਰਾ ਕਹਿਣਾ ਫਰਜ਼ ਬਣਦਾ ਹੈ ਐਜ ਮੁੱਖ ਮੰਤਰੀ ਕਿ ਜੀ ਤੁਸੀਂ ਸਰਹੱਦਾਂ ਸੀਲ ਕਰੋ। ਜੇ ਟਵੀਟ ਕਰਿਆ ਕੋਈ ਗਲਤ ਨਹੀਂ ਕਰਿਆ, ਮੈਂ ਇਹ ਵੀ ਕਹਿਣਾ ਚਾਹੁੰਦਾ, ਸੁਣੋ ਹੁਣ, ਸੁਣੋ ਸੁਣੋ ਸੁਣੋ, ਆਮ ਆਦਮੀ ਪਾਰਟੀ ਵਾਲਿਓ ਸੁਣੋ, ਸੁਣੋ ਸੁਣੋ, ਬੈਠੋ ਸੁਣੋ। ਸੁਣੋ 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 ਸੁਣ, ਦੇਖੀ ਚੱਲ ਰੰਗਲਿਆ ਰੰਗ ਕਰਤਾਰ ਦੇ, ਬੈਠੋ। ਸਪੀਕਰ ਸਾਹਿਬ ਹੁਣ ਪਰੇਸ਼ਾਨ ਹੋ ਗਏ। ਸਪੀਕਰ ਸਾਹਿਬ ਦੇਖੀ ਚੱਲ ਰੰਗਲਿਆ ਰੰਗ ਕਰਤਾਰ ਦੇ, ਬੈਠੇ ਰਹੋ, ਬੈਠੋ ਬੈਠੋ ਬੈਠੋ। ਸਪੀਕਰ ਸਾਹਿਬ ਐਸੀ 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 ਪੰਜਾਬ ਦੇ ਸਾਰੇ ਪਾਰਟੀਆਂ ਨੂੰ ਬੁਲਾਇਆ, ਅਸੀਂ ਸਾਰੇ ਯਾਰ ਸੁਣੋ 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 ਸੁਣੋ, ਬੈਠ ਕੇ ਸੁਣੋ। ਸਪੀਕਰ ਸਾਹਿਬ ਅਸੀਂ ਸਾਰੀਆਂ ਪਾਰਟੀਆਂ ਨੂੰ ਬੁਲਾਇਆ ਕਿ ਤੁਸੀਂ ਆਓ, ਇਹਨਾਂ ਨੂੰ ਕਰ ਲੈਣ ਦਿਓ 5 ਮਿੰਟ ਸ਼ੋ, ਇਹ ਹੁਣ ਸੁਣ ਨਹੀਂ ਪਾ ਰਹੇ, ਇਹਨਾਂ ਨੂੰ ਕਰ ਲੈਣ ਦਿਓ ਡਰਾਮਾ। ਨਾਰੇ ਰਿਕਾਰਡ ਨਾ ਕੀਤੇ ਜਾਣ, ਅੱਗੇ ਚਲੀਏ। ਆਪਣੀਆਂ ਸੀਟਾਂ ਤੇ ਜਾਓ, ਸੀਟਾਂ ਤੇ। ਸੀਐਮ ਸਾਹਿਬ ਪਾਰਟੀ ਖੋਲ ਦਈਏ, ਸੀਐਮ ਸਾਹਿਬ ਕਨਕਲੂਡ ਕਰ ਦੋ ਇੱਕ ਲਾਈਨ ਚ। ਸੀਐਮ ਸਾਹਿਬ ਕਨਕਲੂਡ ਕਰੋ, ਅੱਗੇ ਚੱਲੀਏ, ਕਰ ਲੈਣਾ ਅੱਗੇ ਚੱਲੀਏ, ਕਨਕਲੂਡ ਕਰੋ, ਕੰਮ ਵੀ ਕਰਨਾ। ਸਪੀਕਰ ਸਾਹਿਬ ਮੈਂ ਇਹਨਾਂ ਨੂੰ ਕਿਹਾ, ਇੱਕ ਮਿੰਟ, ਮੈਂ ਇਹਨਾਂ ਨੂੰ ਕਿਹਾ
ਹੁਣ ਤਾਂ ਰੋਣੇ ਲੱਗ ਗਏ ਤੁਸੀਂ ਯਾਰ। ਗੱਲ ਸੁਣੋ ਨਾ, ਇਹਨਾਂ ਨੂੰ ਪੁੱਛ ਲਓ ਬਾਰਡਰ ਖੋਲ ਦੀਏ, ਇਹਨਾਂ ਨੂੰ ਇੰਨਾ ਪੁੱਛ ਲਈਏ ਬਾਰਡਰ ਖੋਲ ਦੀਏ। ਰੰਧਾਵਾ ਸਾਹਿਬ ਨੂੰ ਕਹੋ, ਰੰਧਾਵਾ ਸਾਹਿਬ ਇਹਨਾਂ ਨੂੰ ਤਾਂ ਅੰਗਰੇਜ਼ੀ ਨਹੀਂ ਪੜ੍ਹਨੀ ਆਉਂਦੀ, ਮੈਨੂੰ ਸਪੀਕਰ ਸਾਹਿਬ ਨੇ ਟਾਈਮ ਦਿੱਤਾ, ਮੈਂ ਤਾਂ ਬਹੁਤ ਜ਼ਿਆਦਾ ਬੰਦਾ ਮਾਰਿਆ, ਇਹਨਾਂ ਦਾ ਵਰਡ ਟੂ ਵਰਡ ਨਹੀਂ ਆਉਂਦਾ ਜੀ। ਰੰਧਾਵਾ ਸਾਹਿਬ ਖੜੇ ਹੋ ਗਏ, ਕਿਉਂਕਿ ਤੁਹਾਡਾ ਹੋਣਾ ਚਾਹੁੰਦੇ ਨੇ ਖੋਲ ਸਪੀਕਰ ਸਾਹਿਬ। ਮੈਂ ਇਹਨਾਂ ਨੂੰ ਕਿਹਾ ਸੀ, ਇੱਕ ਮਿੰਟ ਸੁਣੋ, ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ PM ਕੋਲ ਚੱਲੋ, ਮੁੱਕਰ ਗਏ ਮੁੱਕਰ ਗਏ। ਇੱਕ ਮਿੰਟ ਚਲੋ ਬੋਲੋ ਜਾ, ਇਹਨਾਂ ਨੂੰ ਤਾਂ ਸਰ ਵੱਡੇ ਨੂੰ ਤਾਂ ਨਾ ਯਾਰ ਰੰਧਾਵੇ ਨੇ ਕਿਹਾ, ਉੱਥੋਂ ਵਾਲਾ ਤਾਂ ਰੰਧਾਵੇ ਨੇ ਪੁਆਇਆ।